ਜੀ ਜਰਾ ਜ਼ੋਰਦਾਰ ਤਾਲੀਆਂ ਪਲੀਜ਼ ਤੁਹਾਡੇ ਸਾਰਿਆਂ ਵੱਲੋਂ ਕਿ ਵਿਵੇਕ ਹੈ ਬੂਟਾ ਮੁਹੰਮਦ ਜੀ ਸ਼ੁਕਰੀਆ ਜੀ ਬਹੁਤ ਮਿਹਰਬਾਨੀ ਆਓ ਫਿਰ ਹਾਜ਼ਰੀ ਇਸ ਮੁਕੱਦਸ ਦਰਬਾਰ ਵਿੱਚ ਜਨਾਬ ਬੂਟਾ ਮੁਹੰਮਦ ਜੀ ਸ਼ਹਿਨਸ਼ਾਹਾਂ ਦਾ ਦਰਬਾਰ ਮੇਰੇ ਦਾਤਾ ਜੀ ਦਾ ਦਰਬਾਰ ਔਰ ਮਸਕੀਨਾਂ ਗਰੀਬਾਂ ਦੇ ਹੱਜ ਕਰਨ ਵਾਲਾ ਦਰਬਾਰ ਰੌਜ਼ਾ ਸ਼ਰੀਫ ਸੈਯਦ ਅਬਦੁੱਲੋ ਸ਼ਾਹ ਸਰਕਾਰ ਦਾ ਸਾਲਾਨਾ ਉਰਸ ਜ਼ੋਰਦਾਰ ਤਾਲੀਆਂ ਮੇਰੀ ਸਰਕਾਰ ਵਾਸਤੇ ਜਿਨ੍ਹਾਂ ਦਾ ਸਾਲਾਨਾ ਉਰਸ ਪੰਜ ਰੋਜ਼ਾ ਮੇਲਾ 100 ਮੇਰੇ ਖਿਆਲ 38ਵਾਂ 138 ਸਾਲ ਪੰਜ ਰੋਜ਼ਾ ਮੇਲਾ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਹੈ ਉਹ ਰੌਜ਼ਾ ਸ਼ਰੀਫ ਮੰਡਾਲੀ ਦਾ ਮੇਲਾ ਸੋ ਜਿੱਥੇ ਇਬਾਦਤ ਕੀਤੀ ਪੀਰ ਬਾਬਾ ਅਬਦੁੱਲੋ ਸ਼ਾਹ ਸਰਕਾਰ ਨੇ ਉਹਨਾਂ ਦੀ ਗੁਲਾਮੀ ਕੀਤੀ ਪੀਰ ਬਾਬਾ ਫਤਿਹ ਸ਼ਾਹ ਸਰਕਾਰ ਨੇ ਔਰ ਪੀਰ ਬਾਬਾ ਫਤਿਹ ਸ਼ਾਹ ਦੀ ਗੁਲਾਮੀ ਕੀਤੀ ਬਾਬਾ ਗੁਲਾਮੀ ਸ਼ਾਹ ਸਰਕਾਰ ਤਾਲੀਆਂ ਤੁਸੀਂ ਰਹਿਣ ਦਿਆ ਕਰੋ ਵਜਾਉਣ ਨੂੰ ਐਵੇਂ ਕਿ ਇਹਦੇ ਸੱਟ ਲੱਗ ਜਾਊਗੀ ਬਾਬਾ ਜੀ ਦੇ ਨਾਂ 'ਤੇ ਤਾਲੀਆਂ ਇੰਨੀਆਂ ਥੋੜ੍ਹੀਆਂ ਚਾਹੀਦੀਆਂ ਉਹ ਬਾਬਾ ਗੁਲਾਮੀ ਸ਼ਾਹ ਸਰਕਾਰ ਦਾ ਨਾਮ ਹੋਵੇ ਅਤੇ ਤਾਲੀਆਂ ਐਂ ਵੱਜਣ ਜਿੱਦਾਂ ਗਰਮੇਜ ਵੇਲੀ ਦੇ ਨਾਂ 'ਤੇ ਵੱਜਦੀਆਂ ਹੁੰਦੀਆਂ ਬਾਬਾ ਗੁਲਾਮੀ ਸ਼ਾਹ ਸਰਕਾਰ ਨੇ ਇੱਕ ਐਸਾ ਮੁਰੀਦ ਪੈਦਾ ਕੀਤਾ ਦੁਨੀਆ 'ਤੇ ਕਿ ਜਿਹਦੀ ਮੁਰੀਦੀ ਦਾ ਪੀਰੀ ਮੁਰੀਦੀ ਦਾ ਜਿਨ੍ਹਾਂ ਦਾ ਇਤਿਹਾਸ ਐਸਾ ਲਿਖਿਆ ਗਿਆ ਔਰ ਐਸਾ ਮੇਰੀ ਸਰਕਾਰ ਨੇ ਆਪਣੇ ਮੁਰਸ਼ਦਾਂ ਦਾ ਨਾਮ ਉੱਚਾ ਕੀਤਾ ਸਾਰੀ ਦੁਨੀਆ ਵਿੱਚ ਫਕੀਰਾਂ ਨੂੰ ਕਿਸੇ ਨੂੰ ਕਾਦਰ ਦਾ ਰੁਤਬਾ ਮਿਲਦਾ ਕਿਸੇ ਨੂੰ ਚਿਸ਼ਤੀ ਸਾਬਰੀ ਦਾ ਮਿਲਦਾ ਕਿਸੇ ਨੂੰ ਅਲੱਗ ਅਲੱਗ ਸਿਲਸਿਲਿਆਂ ਦੇ ਵਿੱਚੋਂ ਕੋਈ ਬਰੇਲਵੀ ਦਾ ਸਿਲਸਿਲਾ ਮਿਲਦਾ ਕੋਈ ਸਰਹੱਦੀ ਦਾ ਸਿਲਸਿਲਾ ਮਿਲਦਾ ਲੇਕਿਨ ਮੇਰੇ ਹਜ਼ੂਰ ਨੂੰ ਸਾਬਰ ਦਾ ਰੁਤਬਾ ਵੀ ਮਿਲਿਆ ਅਤੇ ਕਾਦਰ ਦਾ ਵੀ ਰੁਤਬਾ ਮਿਲਿਆ ਦਾਤਾ ਅਲੀ ਅਹਿਮਦ ਸ਼ਾਹ ਸਰਕਾਰ ਔਰ ਦਾਤਾ ਜੀ ਨੇ ਫਕੀਰਾਂ ਦੀ ਲਾਜ ਵੀ ਰੱਖੀ ਹੈ ਅਤੇ ਦਾਤਾ ਜੀ ਤੋਂ ਬਾਅਦ ਫਕੀਰਾਂ ਨੂੰ ਮੁਰਸ਼ਦ ਦਾ ਅਦਬ ਦਾ ਵੀ ਪਤਾ ਲੱਗਿਆ ਔਰ ਦਾਤਾ ਜੀ ਦੇ ਨਾਲ ਜਿਨ੍ਹਾਂ ਨੇ ਸੰਗਤ ਕੀਤੀ ਸੰਗਤ ਕਰਨੇ ਤੋਂ ਬਾਅਦ ਉਹਨਾਂ ਦਾ ਨਾਮ ਸਾਈਂ ਭਜਨ ਸ਼ਾਹ ਜੀ ਕਾਦਰੀ ਔਰ ਸਾਈਂ ਭਜਨ ਸ਼ਾਹ ਜੀ ਕਾਦਰੀ ਮੇਰੇ ਖਿਆਲ ਸਾਰਿਆਂ ਨੂੰ ਪਤਾ ਕਿ ਉਹਨਾਂ ਦੀ ਗੁਲਾਮੀ ਕੀਤੀ ਗੁਲਾਮ ਬਾਕੀ ਬਾਬਾ ਬਿੱਲੇ ਸ਼ਾਹ ਨੇ
पता नहीं किन्नी एक बार बहुत कुछ होया, लेकिन फिर इत्थे ही आना पैंदा सी। ते गुलाम बाकी बाबा बिल्ले शाह जी कादरी उन्होंने भी एक ताली बजा दियो जोरदार। और जिन्हें दा मैं जिक्र करन लग्या है, इस दरबार दे दाता जी दाता अली अहमद शाह सरकार दे बचना नाल पैदा हुए और साईं भजन शाह जी दी रहनमाई हेठ उन्होंने आशीर्वाद दे नाल पीरी मरीदी भी होई, दुनियावी रिश्ते भी जुड़े, लेकिन उस चढ़े हुए चढ़ावे का नाम है साईं उमरे शाह जी कादरी। सो मैं हुण टाइम देख लियो, टाइम मैं बहुत थोड़ा लाउणा क्योंकि कलाकारां दी लाइन बड़ी लंबी, आ जिहड़ियां गल्लां करनियां मेरियां जरूरी सी क्योंकि ये होर कोई किसी के हिस्से विच नहीं आउणियां। और साडे दरबार के जिन्हें भी सेवादार ने सारयां नूं बहुत बहुत मुबारकां, साडी सरकार नाल मुहब्बत रखदे है, मेरे बहुत ही सत्कारयोग एवें जट्टां तों साडे बहुत ही सत्कारयोग बाबा जी जिन्हां नूं असीं जो मर्जी दर्जा दे दिंदे हैं, वड्डा रुतबा दिंदे हैं, कालीनाथ जी महाराज जी तशरीफ रखते हैं, मैं उन्होंने जी ऐ कहना जी, और साडे वड्डे ने और साडा बहुत ही साडा सिर उन्होंने हमेशा कदमां च, ते उन्हां दे नाल ही यारियां पुगाइयां बाबा बिल्ले शाह तो लैके हुण तक, पंज पीर सरकार दे खादम साईं फकर शाह जी और साध संग जी, ओ मस्तां दे जरनैल बापू अम्मी चंद सरकार। मैं फिर उत्थे ही आना कि तालियां मस्तां दे नाते बजन, वह भी मस्तां दे जरनैल दे नाते। और जे जदों कोई कलाकार इत्थे लचकड़ी जीआं गाउंदा फिर बड़ियां तालियां वजाउंदियां, सरकार दे नाते तालियां वजाईदियां। बापू अम्मी चंद सरकार जिन्हां दी गुलामी कीती, गुलाम बन के सेवादार खवा के अपने मूँह ते जिंदा ला के अज साईं जीत एवी नहीं बैठे गद्दी ते। इधर मेरी सरकार दे दाता जी दे आशक ने, मेरे सरकार दे आशक है साढ़े वड्डे ने, मेरा हमेशा इन्हां नूं सलाम रहिंदा। और जिन्हें भी फकीर आए ने साढ़े महंत, फकीरां वर्गा रुतबा महंतां दा, ये मां का प्यार है ना, तो पला ही अड़ लिया, बहुत मेहरबानी। सो दरबार विच सरकार दे मनण वाले जिन्होंने इश्क किया, मुहब्बत की, अज सावरी का रुतबा मिलया बीबी तारो सरकार, बीबी तारो जी सावरी बैराम वाले, एक बार जोरदार तालियां उन्होंने वास्ते भी बैराम को महंत जी। बस एको ही ताली होर बजाउणी है, वो पता किहड़ी है, साडे इस दरबार का सेवादार लखविंदर बडाली। क्यों सरकार, मैं कहा साडा एको दरबार का सेवादार है, ये कहिंदे भी सानू मैनू ऐ कर दिओ थोड़ा खब्बे सज्जे, मैं कहा दादा जी ने बांह फड़ी है हुण छड़ा नहीं कोई सकदा। हाँ ते उन्हां दे नाल ही मेरा छोटा वीर गगन सिंध, ते यूएसए तो साढ़े बहुत प्रमोटर और फिल्मों च जिन्हां ने काम भी किया, जिन्नी गिप्पी गरेवाल दियां फिल्मां आईयां सारियां च काम, एक बार उठ के सानूं दर्शन दे दिओ जरा सारी संगत नूं। ए साडा लॉस एंजलिस अमेरिका दे विच शहर है, उत्थों दा बसनीक, जिन्हां ने सारियां पंजाबी फिल्मां जिन्हां नूं तुसीं प्यार कीता सारियां इन्हां ने प्रोड्यूस कीतियां, ये प्रोड्यूसर है जी इन्हां को, साडा मेला भी आपां प्रोड्यूस कराया करना। नहीं दादा जी होर गल है, आ प्रोड्यूसर साहब साडा लेंटर रहिंदा गांह तक करना, थोड़ा जिहा ध्यान रखियो। हाँ जी दादा जी तुहानूं होर देणगे कफे, ठीक है जी। लो जी एक वारी मैनूं इजाजत दे दिओ, फिर मैं थोड़ा थोड़ा गा के मैं अगले कलाकारां नूं खड़ के बुला लैणा आपे, ठीक है जी। इजाजत तालियां वजा के इजाजत दे दिओ जी। आशु साड़ी आ
आजा सोनू पन्ना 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 एले मैं एक नाथ शरीफ ना पढ़ लगे क्योंकि सरकार बैठिया ने नाथ हजूर पाक दी नाथ सल्लल्लाहु अलैहि वसल्लम हजूर मुहम्मद साहब उन्हां दी नाथ पाक दे नाल मैं आगाज करांगा शुरुआत करांगा। हाँ जी माँ मैया भगवान के सेवादार सरोह तो साढ़े देवा जी और चंडीगढ़ तो साढ़े भैन जी लंदन लंदन वाले मेरे ख्याल चले गए लगते चलो कोई नहीं। हाँ जी साड़ी किरणा मंत्री मैं आजाद सर जी कोड़े बह जाओ। हेलो हेलो बाबा जी हेलो हेलो नी कन ला के सुनिया माही ने अरजा नी दुखड़े सुना के मजा गया। हुण जिन्होंने कदे सरकार नू दुखड़े सुनाए है एक बार हाथ खड़े करके दस दिओ जिन्होंने दुखड़े सुनाए है। वाह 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 ते सरकार ने सुने है आ जाओ फिर सारे दुखड़े सुनाइए। वन टू वन दुखड़े सुना के मजा आ गया है। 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 निकल लगे सुनिया माही ने अरजा रहिया ने थोड़ा ना पई
ਦਸਕੇ ਉਹਦੇ ਗੀਤ ਗਾ ਕੇ ਮਜ਼ਾ ਆ ਗਿਆ ਹੈ ਉਹਦੇ ਗੀਤ ਗਾ ਲਓ ਜੀ ਹੁਣ ਮੈਂ ਕਿਉਂਕਿ ਅਸਾਈ ਦੇ ਅੰਦਰ ਗਾਇਆ ਜੀ ਹਾਂ ਮੈਨੂੰ ਪਤਾ ਜਦੋਂ ਜ਼ਿੰਮੇਵਾਰੀ ਹੋਵੇ ਹੈਲੋ ਹੈਲੋ ਬੀਬੀ ਜੀ ਵੱਲੋਂ ਬੀਬੀ ਤਾਰੋ ਸਰਕਾਰ ਬਹੁਤ ਸਾਰਾ ਆਸ਼ੀਰਵਾਦ ਆਇਆ ਹੈਲੋ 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 ਥੋੜ੍ਹੀ ਸ਼ਾਰਪ ਕਰ ਥੈਂਕ ਯੂ ਦੇਖੋ ਗੱਲ ਇਹ ਵੀ ਮੈਂ ਬਿਲਕੁਲ ਨਵਾਂ ਕਲਾਮ ਤੁਹਾਡੇ ਤੋਂ ਪਾਸ ਕਰਾਉਣ ਲੱਗਾ ਤੂੰ ਪਹਿਲੀ ਵਾਰੀ ਮੇਰੇ ਅੜਿੱਕੇ ਆਏ ਮੇਰੇ ਸਾਹਮਣੇ ਆਹੋ ਦੇਰ ਬਾਅਦ ਸਾਲ ਬਾਅਦ ਦਿਲ ਲਗੀ ਨੀ ਅਸੀਂ ਦਿਲ ਲਗੀ ਦਿਲ ਲਗੀ ਦਾਦਾ ਜੀ ਦੀ ਹੋਈ ਬਾਬਾ ਬਾਬਾ ਗੁਲਾਮੀ ਸ਼ਾਹ ਸਰਕਾਰ ਦੇ ਨਾਲ ਦਿਲ ਲਗੀ ਬਾਬਾ ਭਜਨ ਸ਼ਾਹ ਦੀ ਹੋਈ ਦਾਦਾ ਜੀ ਦੇ ਨਾਲ ਬਾਬਾ ਬਿੱਲੇ ਸ਼ਾਹ ਜੀ ਦੀ ਹੋਈ ਭਜਨ ਸ਼ਾਹ ਜੀ ਦੇ ਨਾਲ ਸਾਈਂ ਉਮਰੇ ਸ਼ਾਹ ਜੀ ਦੀ ਹੋਈ ਸਾਈਂ ਭਜਨ ਸ਼ਾਹ ਜੀ ਦੇ ਨਾਲ ਦਿਲ ਲੱਗੀ ਮਸਲਾ ਦਿਲ ਲੱਗੀ ਪਈ ਆਹ ਆ ਜਾ ਉੱਪਰ ਹੀ ਆ ਜਾ ਹੁਣ ਇੱਥੇ ਇੱਥੇ ਆ ਜਾ ਉੱਪਰ ਆ ਜਾ ਆ ਜਾ ਮੇਰਾ ਆ ਜਾ ਸ਼ੇਰ ਮੇਰਾ ਲਓ ਜੀ ਇੱਕ ਆਵਾਜ਼ ਹੁਣੇ ਹੁਣੇ ਤਸ਼ਰੀਫ ਲੈ ਕੇ ਆਈ ਆ ਜਾ ਪੁੱਤ ਆ ਜਾਓ ਜਲਦੀ ਆਓ ਹਾਂ ਆਪਾਂ ਕਾਲੇ ਆਵਾਜ਼ ਪਤਾ ਜਾਣ ਨਾ ਜਾ ਇਹ ਉਹ ਫਨਕਾਰ ਹੁਣੇ ਹੁਣੇ ਤਸ਼ਰੀਫ ਲੈ ਕੇ ਆਏ ਆ ਉਹ ਕਿਨੇ ਕਿਨੇ ਸੁਣਿਆ ਕਦੇ ਤਾਂ ਤੂੰ ਆਵੇਂਗਾ ਉਸੇ ਹੀ ਚੁਰਾਹੇ ਤੇ ਇਹਦਾ ਗਾਣਾ ਨਾ ਲਖਵਿੰਦਰ ਬਾਜੀ 5 ਕਰੋੜ ਲੋਕਾਂ ਨੇ ਸੁਣ ਲਿਆ ਇਹ ਮੈਂ ਕਿਹਾ ਭਾਵੇਂ 10 ਵੀ ਸੁਣ ਲੈਣ ਉਹ ਜਿੰਨੀ ਦੇਰ ਮੇਰੀ ਸਰਕਾਰ ਦੀਆਂ ਇੱਦਾਂ ਮੋਹਰਾਂ ਨਾ ਲੱਗੀਆਂ ਤੂੰ ਕਲਾਕਾਰ ਨਹੀਂ ਬਣਨਾ ਇਹ ਹੁਣ ਮੋਹਰਾਂ ਲਵਾਉਣ ਵਾਸਤੇ ਅੱਜ ਮੈਂ ਬੁਲਾਇਆ ਚੰਡੀਗੜ੍ਹੋਂ ਮੈਂ ਕਿਹਾ ਕਾਕਾ ਮੋਹਰ ਲਵਾਉਣੀ ਪੈਣੀ ਆ ਫਿਰ ਫਨਕਾਰ ਬਣਨਾ ਕੰਪਲੀਟ ਜੀ ਆਇਆਂ ਨੂੰ ਬੈਠੋ ਇੱਥੇ ਬਹਿ ਜਾਓ ਮੇਰੀਆਂ ਜੜ੍ਹਾਂ 'ਚ ਬਹਿ ਜਾਓ ਦਿਲ ਲੱਗੀ ਨੀ ਦਿਲ ਲੱਗੀ ਦਿਲ ਲੱਗੀ ਰੈਡੀ 1 2 1 2 3 ਵਾ ਬੜੀ ਸਾ ਆਹ ਦੇਖ ਲਓ ਕਿਆ ਬਾਤ ਹੈ ਲਖਵਿੰਦਰ ਬਾਜੀ ਆਹ ਦੇਖੋ ਇਹ ਸਿਰਫ ਸਾਡੀ ਸਰਕਾਰ ਦਾ ਕਰਮ ਹੈ ਵਾਹ ਵਾਹ ਕਿਆ ਬਾਤ ਹੈ ਆ ਜਾਓ 1 3 1 2 3
ऐसी दिल लगी ਲੋਕੀ ਕਹਿੰਦੇ ਹੁਣੇ ਆ ਲਖਵਿੰਦਰ ਬਟਾਲੀ ਇਹ 5 ਲੱਖ ਰੁਪਈਆ ਲੈਣ ਵਾਲਾ ਬੰਦਾ ਸੇਵਾਦਾਰ ਕਿੱਦਾਂ ਹੋ ਸਕਦਾ ਇਹ ਮਸਲਾ ਕਾਹਦਾ ਦਿਲ ਲੱਗੀ ਨਹੀਂ ਐਸੀ ਦਿਲ ਲੱਗੀ ਆਹੀ ਮਸਲਾ ਨਾ ਬਿਲਕੁਲ ਠੀਕ ਬਿਲਕੁਲ ਠੀਕ ਦਿਲ ਲੱਗੀ ਦਾ ਮਸਲਾ ਜ਼ੋਰਦਾਰ ਤਾਲੀਆਂ ਉਹ ਦਿਲ ਲੱਗੀ ਨਹੀਂ ਐਸੀ ਦਿਲ ਲੱਗੀ ਤੇਰਾ ਦੀਵਾਨਾ ਅੱਜ ਹੋ ਗਿਆ ਆਹ
ਉਹ ਸਾਨੂੰ ਛਡਾਓ। ਹਾਂਜੀ ਇੱਕ ਇਹਨਾਂ ਲਈ ਤਾਲੀਆਂ ਵਜਾ ਦਿਓ, ਸੋਹਣੀ ਜਿਹੀ ਕੁੜੀ ਵਾਸਤੇ ਤਾਲੀਆਂ ਵਜਾ ਦਿਓ। ਵਾਹ ਵਾਹ ਵਾਹ, ਬੜੀ ਮਿਹਰਬਾਨੀ। ਸੋ ਮੈਂ ਹੁਣ ਠੀਕ ਹੈ, ਪੂਰੇ 10 ਮਿੰਟ ਦੇ ਵਿੱਚ ਮੈਂ ਆਪਣਾ ਪ੍ਰੋਗਰਾਮ ਖਤਮ ਕਰਨ ਲੱਗਿਆ ਅਤੇ ਅਗਲੇ ਫਨਕਾਰਾਂ ਨੂੰ ਮੈਂ ਇਸੇ ਤਰ੍ਹਾਂ ਬੁਲਾ ਲੈਣਾ। ਹਾਂਜੀ ਹਾਂਜੀ, ਇੱਕ ਗਾਣਾ ਮੈਂ ਸਰਕਾਰ ਤੋਂ ਪਾਸ ਕਰਾਉਣਾ ਅਤੇ ਸਾਰੀਆਂ ਸੰਗਤਾਂ ਤੋਂ ਪਾਸ ਕਰਾਉਣਾ। ਮੈਂ ਦੋ ਲਾਈਨਾਂ ਗਾਵਾਂਗਾ, ਜੇ ਤਾਲੀਆਂ ਵੱਜੀਆਂ ਫਿਰ ਥੋੜ੍ਹਾ ਜਿਹਾ ਅੰਤਰਾ ਵੀ ਗਾ ਦੂੰਗਾ, ਨਹੀਂ ਤਾਂ ਸਾਈ ਗਾ ਕੇ ਖਤਮ ਕਰ ਦਿੰਦੇ, ਗੱਲ ਹੀ ਕੋਈ ਨਹੀਂ। ਹਾਂਜੀ ਲਖਵਿੰਦਰ ਭਾਅ ਬਹੁਤ ਸਾਰਾ ਮਾਣ ਦੇ ਕੇ ਗਏ ਨੇ, ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਸਾਰੇ ਇਹਨਾਂ ਦੇ ਹੀ ਆ, ਮੈਂ ਵੀ ਇਹਨਾਂ ਤੋਂ ਲੈ ਕੇ ਦਿੰਦਾ, ਉਹ ਜਦੋਂ ਅਸੀਂ ਹੈ ਹੀ ਇਹਨਾਂ ਦੇ ਹਾਂ। ਨਹੀਂ ਗੱਲ ਸੁਣੋ, ਸਰਕਾਰ ਵੀ ਪਾਪਾ ਦਾ ਸਾਰਿਆਂ ਦਾ ਹੀ ਹੁੰਦਾ, ਪਾਪੇ ਬਣਨਾ ਹੈ, ਪਾਪੇ ਕਹਾਉਣਾ ਬਹੁਤ ਔਖਾ, ਉਹ ਪਾਪੇ ਉਹ ਐਵੇਂ ਗੱਲ ਨਹੀਂ ਬਣਦੀ। ਹਾਂਜੀ ਜਿਹੜਾ ਗਾਣਾ ਪਾਸ ਕਰਾਉਣ ਲੱਗਿਆ, ਜਿਹੜਾ ਗਾਣਾ ਗਗਨ ਜੀ ਪਾਸ ਕਰਾਉਣ ਲੱਗਿਆ, ਹੋ ਸਕਦਾ ਇਹ ਸੋਨੂ ਤੋਂ ਕਰਾਈਏ। ਹਾਂ ਉਹੀ ਉਹ ਧੁੱਪਾਂ ਦਾ ਨੀ ਡਰੀ ਮੈਨੂੰ, ਧਿਆਨ ਦੇਣਾ ਜੀ, ਧੁੱਪਾਂ ਦਾ ਨੀ ਡਰੀ ਮੈਨੂੰ, ਸ਼ਾਮਾ ਮੇਰੇ ਨਾਲ ਨੇ, ਉਹ ਲੋਕੋ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਵਾਹ ਵਾਹ ਵਾਹ, ਲਓ ਜੀ ਪਾਸ ਹੋ ਗਿਆ। ਅਤੇ ਕੌਣ ਕਹਿੰਦਾ ਵੀ ਮਾੜੇ ਗਾਣੇ ਗਾ ਕੇ ਬੰਦਾ ਹਿੱਟ ਹੁੰਦਾ ਅਤੇ ਚੰਗੇ ਗਾਣੇ ਗਾ ਕੇ ਨਹੀਂ ਹਿੱਟ ਹੋ ਸਕਦਾ? ਆਹ ਅੱਜ ਕੱਲ੍ਹ ਗਾਣਿਆਂ ਦਾ ਟ੍ਰੈਂਡ ਲਖਵਿੰਦਰ ਭਾਅ ਜੀ, ਤੁਸੀਂ ਵੀ ਸੁਣਦੇ ਆ, ਆਪਾਂ ਵੀ ਸਾਰੇ ਸੁਣਦੇ ਹਾਂ, ਉਹ ਮਿੱਤਰਾਂ ਦੀ ਅੱਖ ਲਾ ਲਿਆ ਕੋ ਬੰਦਾ ਮੁੰਦਾ ਮਾਰਨਾ ਤਾਂ ਦੱਸਦੇ ਆ। ਯਾਰ ਇਹ ਕਿਹੜੇ ਗਾਣੇ ਆ ਗਏ, ਕਿਹੜੇ ਕਾਲਜ ਵਿੱਚ ਆ ਗਏ ਅਸੀਂ, ਹੈ ਬੜੇ ਭਿਆਨਕ ਭਿਆਨਕ ਜਿਹੇ ਗਾਣੇ ਆਉਂਦੇ ਆ। ਹਾਂਜੀ ਉਹ ਲੋਕੋ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ, ਰੈਡੀ ਵਨ, ਮੇਰੀ ਮਾਂ ਦੀਆਂ ਦੁਆਵਾਂ, ਵਨ ਟੂ। ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਤੁਰਦਾ, ਮਾਂ ਦੇ ਪੈਰ ਚੁੰਮ ਕੇ ਜਦੋਂ ਘਰੋਂ ਤੁਰਦਾ, ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਤੁਰਦਾ, ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਤੁਰਦਾ, ਓਏ ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਤੁਰਦਾ।
ਮਾਂ ਦੀਆਂ गाना मैं अस्थाई अंतरा इस करके गाया क्योंकि बिल्कुल नवा गाना पास करवाना सी, पास हो गया सरकार। अगे मैं एक गाना गाया सी भी टुर जा हूँ एक बार तो मामा लभदियां नहीं, तो सरकार ने कहा भी ये गाना असी पास कर दिता, तो अज भी माँ का गाना सरकार पास हो गया जी। लो जी हुण मैं एंड कर लग्या, मैं दादा जी दी नाम ते एंड कर लग्या, तो मैं अगले कलाकार आपे बुला लेना हूँ मैं आपे स्टेज। मैंने पुराना हूँ चेता आ गया भी मैं सैकटरी हों दरबार का सैकटरी, तो हूँ फिर उ हथियार चकने हैं आ खड़े सैकटरी बन जाने गल ही कोई नहीं, क्योंकि निम्मा मेरा वीर है, बड़ा अच्छा संचालक है, आशू साड़ी धीराणी साड़ी भैन है, बड़ी अच्छे बोलने वाली कुड़ी है, अदब वाली कुड़ी है बड़ी, हाँ जी मस्तान के नाल किसी किसी की लगती है। बस यदि दो मिनट ओए ऐसी होवे यारी ऐसी होवे यारी बॉडी बॉडी ऐसी होवे यारी तां गल फब दिए बई मस्तां दे नाल किसे किसे दी लगदी ए ओए मस्तां दे नाल किसे किसे दी। जेडे मस्तां नूं मंदे आ तालियां बजा दे जोर नाल, आ जाओ फिर रेडी वन वन टू वन टू वन टू थ्री। Bye.
ਪਹਿਲਾ ਗਾਲਾ ਨਹੀਂ ਲੱਗਦਾ ਨੀਵਾਂ ਲੱਗਦਾ ਮੈਨੂੰ ਦਾਤਾ ਜੀ ਵਾਸਤੇ ਬਾਬਾ ਜੀ ਦਾ ਹੁਕਮ ਮੰਨਿਆ ਮੈਂ ਸ਼ੋਰਟ 'ਚ ਗੱਲ ਕਰਾ ਲੈਣੀ ਆ ਬਾਬਾ ਗੁਲਾਮੀ ਸ਼ਾਹ ਦੇ ਹੁਕਮ ਦੀ ਤਮੀਲ ਕੀਤੀ ਦਾਤਾ ਜੀ ਨੇ ਪੈਰਾਂ 'ਤੇ ਚਾਹ ਬਣਾਤੀ ਜਦੋਂ ਪੈਰਾਂ 'ਤੇ ਚਾਹ ਬਣਾਤੀ ਬਾਬਾ ਗੁਲਾਮੀ ਸ਼ਾਹ ਸਰਕਾਰ ਦੇ ਕੋਲ ਚਾਹ ਦਾ ਪਿਆਲਾ ਲੈ ਕੇ ਚਲੇ ਗਏ ਚਾਹ ਦਾ ਪਿਆਲਾ ਫੜਿਆ ਕਿਸੇ ਡਾਕਟਰ ਕਿਸੇ ਹਕੀਮ ਨੂੰ ਨਹੀਂ ਬੁਲਾਇਆ ਇੱਕ ਅੱਲਾ ਦਾ ਨਾਮ ਲੈ ਕੇ ਬਿਸਮਿਲ੍ਲਾ ਕਹਿ ਕੇ ਪੈਰਾਂ 'ਤੇ ਫੂਕ ਮਾਰੀ ਕਿਤੇ ਜ਼ਖਮ ਵੀ ਨਹੀਂ ਰਿਹਾ ਉਸ ਵੇਲੇ ਹੈਲੋ ਉਸ ਵੇਲੇ ਇੱਕ ਵਚਨ ਦਿੱਤਾ ਬਾਬਾ ਗੁਲਾਮੀ ਸ਼ਾਹ ਸਰਕਾਰ ਨੇ ਕਿਹੜਾ ਕਹਿੰਦੇ ਅਲੀ ਅਹਿਮਦ ਉਹ ਹੁਣ ਤੇਰਾ ਰੁਤਬਾ ਸਾਡੇ ਤੋਂ ਵੀ ਵੱਡਾ ਹੋ ਗਿਆ ਕਹਿੰਦੇ ਅਲੀ ਅਹਿਮਦ ਹੁਣ ਤੇਰਾ ਰੁਤਬਾ ਸਾਡੇ ਤੋਂ ਵੱਡਾ ਹੋ ਗਿਆ ਹੁਣ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈ ਸਕਦੀਆਂ ਉਹ ਸਾਡਾ ਡੇਰਾ ਬੰਨਿਆਂ ਵਿੱਚ ਹੋਵੇਗਾ ਪਰ ਤੇਰਾ ਡੇਰਾ ਮੰਡਾਲੀ ਵਿੱਚ ਹੋਵੇਗਾ ਤੈਨੂੰ ਦਾਤਾ ਜੀ ਕਹਿ ਕੇ ਦੁਨੀਆ ਪੂਜਿਆ ਕਰੂ ਮਡਾਲੀ ਦੱਸਦਾ ਏ
ਦਿੱਤਾ। ਇੱਕ ਗਾਣਾ ਤੁਸੀਂ ਸਾਰਿਆਂ ਨੇ ਸੁਣਿਆ, ਖਾਨ ਸਾਹਿਬ ਨੇ ਗਾਇਆ, ਪਰ ਉਹਨਾਂ ਨੇ ਇਸੇ ਟੌਪਿਕ 'ਤੇ ਬਣਾਇਆ, ਕਿਉਂਕਿ ਦਾਦਾ ਜੀ ਦਾ ਇਸ਼ਕ ਕੈਸਾ ਸੀ। ਆ ਜਾਓ ਸਾਡੇ ਹਾਜੀ ਸਾਹਿਬ, ਉਹਨਾਂ ਦਾ ਇਸ਼ਕ ਕੈਸਾ ਹੋਇਆ, ਉਹਨਾਂ ਦੇ ਇਸ਼ਕ ਨੂੰ ਦੇਖ ਕੇ ਖਾਨ ਸਾਹਿਬ ਨੇ ਗਾਣਾ ਗਾਇਆ ਕਿਹੜਾ, ਜੇ ਤੂੰ ਰੱਬ ਨੂੰ ਮਨਾਉਣਾ, ਜੇ ਤੂੰ ਰੱਬ ਨੂੰ ਮਨਾਉਣਾ ਪਹਿਲਾਂ ਯਾਰ ਨੂੰ ਮਨਾ, ਜੇ ਤੂੰ ਰੱਬ ਨੂੰ ਮਨਾਉਣਾ ਪਹਿਲਾਂ ਯਾਰ ਨੂੰ ਮਨਾ, ਰੱਬ ਨੂੰ ਮਨਾਉਣਾ ਪਹਿਲਾਂ ਯਾਰ ਨੂੰ ਮਨਾ, ਓਏ ਰੱਬ ਮੰਨ ਜਾਂਦਾ ਯਾਰ ਨੂੰ ਮਨਾਉਣਾ, ਮਨ ਜਾਂਦਾ ਯਾਰ ਨੂੰ ਮਨਾਉਣਾ, ਮੀਸ਼ਾ ਸਰਕਾਰ ਦੀ ਜੈ, ਜੈ ਦਾਦਾ ਅਲੀ ਅਹਿਮਦ ਸਰਕਾਰ ਦੀ ਜੈ, ਬਾਬਾ ਭਜਨ ਸ਼ਾਹ ਜੀ ਦੀ ਜੈ, ਬਾਬਾ ਬਿੱਲੇ ਸ਼ਾਹ ਜੀ ਦੀ ਜੈ, ਸਾਈ ਉਮਰ ਸ਼ਾਹ ਜੀ ਦੀ ਜੈ। ਅਤੇ ਹੁਣ ਮੇਰਾ ਟਾਈਮ ਸਮਾਪਤ ਹੈ, ਹੁਣ ਮੇਰਾ ਟਾਈਮ ਸਮਾਪਤ ਹੈ, ਬੋਲੋ ਸੰਗਤ ਪਿਆਰਿਓ, ਬੋਲੋ ਸੰਗਤ ਪਿਆਰਿਓ, ਮੇਰੇ ਦਾਦਾ ਜੀ ਦੀ ਜੈ, ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜੇ ਤੁਹਾਨੂੰ ਥੋੜ੍ਹਾ ਜਿਹਾ ਚੰਗੇ ਲੱਗੇ ਲਫ਼ਜ਼ ਮੇਰੇ ਤਾਂ ਤਾਲੀਆਂ ਵਜਾ ਕੇ ਇਜਾਜ਼ਤ ਦੇ ਦਿਓ ਜੀ, ਬਹੁਤ ਬਹੁਤ ਮਿਹਰਬਾਨੀ। ਸੋ ਬਹੁਤ ਬਹੁਤ ਮਿਹਰਬਾਨੀ। ਗਗਨ ਹੁਣੇ ਕਰਾ ਦਵਾਂਗੇ, ਕਿੱਦਾਂ ਹੁਣੇ ਕਿ ਜਾਂ ਇੱਕ ਤੋਂ ਬਾਅਦ? ਮੈਂ ਇੱਕ ਤਾਲੀ ਤੁਸੀਂ ਤਾਂ ਵਜਾਉਣੀ ਆ ਕਿਉਂਕਿ ਸਾਡੇ ਦਰਬਾਰ ਵਿੱਚ ਪਹਿਲੀ ਵਾਰੀ ਅਫਸਾਨਾ ਖਾਨ ਆਏ ਆ। ਅਫਸਾਨਾ ਵਾਸਤੇ ਜ਼ੋਰਦਾਰ ਤਾਲੀਆਂ। ਔਰ ਕਿਹਨੇ ਕਿਹਨੇ ਸੁਣਿਆ, ਕਿਹਨੇ ਖੰਜਰ ਚਲਾਏ,
ਤਾਲੀਆਂ ਵਜਾਓ ਜਰਾ ਸਾਡੀ ਮਾਸ਼ਾ ਅਲੀ ਵਾਸਤੇ। ਹੁਣ ਇੱਕ ਤਾਲੀ ਵਜਾਉਣੀ ਹੈ ਜਿਹਨੇ ਜਿਹਨੇ ਸੁਣਿਆ ਖਾਨ ਸਾਹਿਬ ਦਾ ਗਾਣਾ, ਖਾਨ ਸਾਹਿਬ ਵਾਸਤੇ ਜ਼ੋਰਦਾਰ ਤਾਲੀਆਂ ਇੱਕ ਵਜਾਉਣੀਆਂ। ਸੋ ਮੈਂ ਹੁਣ ਤੁਹਾਡੀ ਸੇਵਾ ਦੇ ਵਿੱਚ ਆਪਣੇ ਸਾਰਾ ਮੇਰਾ ਪਰਿਵਾਰ ਸਟੇਜ 'ਤੇ ਲੱਗਿਆ ਹੋਇਆ। ਅਸੀਂ ਜਿਵੇਂ ਮਸ਼ਵਰਾ ਕੀਤਾ, ਸਲਾਹ ਕੀਤੀ ਹੈ, ਨੂਰ ਮੁਹੰਮਦ ਨਿੰਮਾ, ਆਸ਼ੂ ਚੋਪੜਾ ਪਠਾਨਕੋਟ, ਬੂਟਾ ਮੁਹੰਮਦ ਤਲਵੰਡੀ, ਨਹੀਂ ਨਕੋਦਰ। ਸੋ ਉਸੇ ਤਰੀਕੇ ਦੇ ਨਾਲ ਆਪਾਂ ਪ੍ਰੋਗਰਾਮ ਦਾ ਆਗਾਜ਼ ਕਰੀਏ। ਮੇਰਾ ਦਿਲ ਕਰਦਾ ਕਿ ਮੈਂ ਤੁਹਾਡੀ ਸੇਵਾ ਦੇ ਵਿੱਚ ਹੁਣੇ ਹੁਣੇ ਪੇਸ਼ ਕਰਾਵਾਂ, ਕਦੇ ਤਾਂ ਤੂੰ ਆਵੇਂਗਾ ਉਸੇ ਹੀ ਚੁਰਾਹੇ 'ਤੇ। ਨਹੀਂ ਰੌਲਾ ਥੋੜ੍ਹਾ ਪਿਆ, ਆਪਾਂ ਗਗਨ ਥਿੰਦ ਨੂੰ ਪਹਿਲਾਂ ਪੇਸ਼ ਕਰਾਉਂਦੇ ਹਾਂ, ਹਾਲੇ ਰੌਲਾ ਘੱਟ ਪਿਆ ਥੋੜ੍ਹਾ ਜਿਹਾ। ਦੱਸੋ ਕੀ ਮੂਡ ਹੈ, ਮੈਨੂੰ ਜਲਦੀ ਦੱਸੋ, ਪਹਿਲਾਂ ਹੀ ਆ ਜਾ ਫੇ। ਰਣਵੀਰ ਤੋਂ ਪਹਿਲਾਂ ਇੱਕ ਮੇਰਾ ਛੋਟਾ ਵੀਰ ਹੈ, ਇੱਕ ਥੋੜ੍ਹੇ ਦਿਨ ਪਹਿਲਾਂ ਮੇਲਾ ਸੀ, ਉੱਥੇ ਮੈਂ ਇਹਨੂੰ ਬਾਅਦ 'ਚ ਲਾਇਆ, ਪਰ ਹੁਣ ਪਹਿਲਾਂ ਲਾਉਣਾ ਇਸ ਕਰਕੇ ਉਲਾਂਬਾ ਲਾ ਦੀ ਹੈ। ਮਾਸ਼ਾ ਅਲੀ ਕੋਈ ਜਾਣ ਪਹਿਚਾਣ ਦਾ ਮੁਤਾਜ ਨਹੀਂ ਹੈ, ਔਰ ਬਹੁਤ ਵਾਰ ਦਰਬਾਰ ਦੀ ਸੇਵਾ ਕੀਤੀ ਹੈ, ਅਤੇ ਜਿੰਨੇ ਮਾਸ਼ਾ ਅਲੀ ਨੂੰ ਪਿਆਰ ਕਰਦੇ, ਇੱਕ ਵਾਰੀ ਮਾਸ਼ਾ ਅਲੀ ਵਾਸਤੇ ਕੱਢ ਕੇ ਤਾਲੀਆਂ ਵਜਾ ਦਿਓ ਜਰਾ। ਵੈਰੀ ਗੁੱਡ, ਵੈਰੀ ਗੁੱਡ। ਸੋ ਹੁਣ ਆਪਣੀ ਪਸੰਦੀਦਾ ਗਾਣਾ ਗਗਨ ਸਿੰਘ, ਔਰ ਉਹਨਾਂ ਤੋਂ ਬਾਅਦ ਸਾਡਾ ਰਣਵੀਰ, ਕਦੇ ਤਾਂ ਤੂੰ ਆਵੇਂਗਾ ਉਸੇ ਚੁਰਾਹੇ 'ਤੇ। ਔਰ ਇਹ ਮੇਰਾ ਛੋਟਾ ਵੀਰ ਜਿਹਨੇ ਬੜਾ ਸਮਾਂ ਸਾਡੇ ਨਾਲ ਅਤੇ ਹੁਣ ਤੱਕ ਸਾਡੇ ਨਾਲ ਹੀ ਹੈ, ਅਤੇ ਗਗਨ ਥਿੰਦ ਹੁਣ ਇਹਨਾਂ ਦਾ ਆਪਣਾ ਗਰੁੱਪ ਹੈ, ਪਲਾਹੀ ਤੋਂ ਮੇਰਾ ਵੀਰ ਪਹਿਲਾਂ ਸਾਡਾ ਕਲਾਕਾਰ ਸੀ, ਹੁਣ ਫਕੀਰ ਹੋ ਗਿਆ, ਅਤੇ ਬੜੀ ਅੱਛੀ ਗੱਲ ਹੈ। ਇੱਕ ਇਹਨਾਂ ਦਾ ਹੁਣੇ ਹੁਣੇ ਇੱਕ ਟਰੈਕ ਆਇਆ ਸੀ, ਕਿਹੜਾ, ਰਸਗੁੱਲਾ, ਆਹੋ ਰਸਗੁੱਲੇ ਵਾਲਾ ਗਾਣਾ। ਆ ਮਿੱਠਾ ਜਿਹਾ ਗਾਣਾ ਸੁਣੋ ਤੁਸੀਂ, ਕਿਉਂਕਿ ਜਿੰਨਾ ਸੋਹਣਾ ਮੁੰਡਾ ਆ ਅਤੇ ਓਨਾ ਹੀ ਸੋਹਣਾ ਗਾਣਾ ਆ, ਅਤੇ ਗਾਣਾ ਤੁਹਾਡੀ ਸੇਵਾ ਦੇ ਵਿੱਚ, ਤੁਹਾਡੀਆਂ ਜ਼ੋਰਦਾਰ ਤਾਲੀਆਂ 'ਚ ਗਗਨ ਥਿੰਦ। ਥੈਂਕ ਯੂ ਭਾਅ ਜੀ, ਸਭ ਤੋਂ ਪਹਿਲਾਂ ਮੇਰੇ ਲਈ ਖੁਸ਼ੀ ਵਾਲੀ ਗੱਲ ਆ ਕਿ ਤੁਹਾਡੇ ਮੂੰਹੋਂ ਮੈਂ ਸੁਣ ਰਿਹਾ ਆਪਣਾ ਨਾਮ, ਅਤੇ ਜਨਾਬ ਬੂਟਾ ਮੁਹੰਮਦ ਜੀ ਉਹਨਾਂ ਲਈ ਜ਼ੋਰਦਾਰ ਤਾੜੀਆਂ ਪਲੀਜ਼। ਜ਼ਿਆਦਾ ਗੱਲਾਂ ਨਹੀਂ, ਮਡਾਲੀ ਸ਼ਰੀਫ, ਮੇਰੇ ਕੋਲ ਐਡੇ ਵੱਡੇ ਅਲਫਾਜ਼ ਨਹੀਂ ਹੈਗੇ, ਲਫਜ਼ ਨਹੀਂ ਹੈਗੇ ਕਿ ਮੈਂ ਇਸ ਦਰਬਾਰ ਦੀ ਸਿਫਤ ਕਰ ਸਕਾਂ। ਇੱਕ ਤਾੜੀ ਵਜਾ ਦਿਓ ਦਰਬਾਰ ਲਈ ਬਸ, ਸਾਈ ਉਮਰੇ ਸ਼ਾਹ ਜੀ ਕਰ ਦੀ, ਸਰਕਾਰਾਂ ਬੈਠੀਆਂ ਰੁੜਕੇ ਤੋਂ, ਬਾਬਾ ਕਾਲੀ ਨਾਥ ਜੀ, ਕਾਜਲ ਬਾਬਾ ਜੀ, ਬੜੇ ਦੇਰ ਬਾਅਦ ਦਰਸ਼ਨ ਹੋਏ ਨੇ। ਸਾਡੇ ਵੱਡੇ ਭਾਅ ਜੀ ਲਖਵਿੰਦਰ ਵਡਾਲੀ ਸਾਹਿਬ, ਉਹਨਾਂ ਦਾ ਹੁਕਮ ਆਇਆ ਸੀਗਾ ਕਿ ਮੇਲਾ ਦੇਖਣ ਆਉਣਾ, ਅਤੇ ਭਾਅ ਜੀ ਨੇ ਸਟੇਜ 'ਤੇ ਬੁਲਾ ਲਿਆ ਰਣਵੀਰ, ਉਹਨਾਂ ਨੇ ਵੀ ਲਿਆ ਵੀ ਲਾਉਣੀ ਪਾਂਡਾ ਵਾਲੇ, ਸਾਡੇ ਭਾਅ ਜੀ ਉਹ ਵੀ ਤਸ਼ਰੀਫ ਲੈ ਕੇ ਆਏ ਨੇ। ਸੋ ਤੁਸੀਂ ਸੂਫੀ ਸੁਣ ਰਹੇ ਹੋ, ਸਾਰਿਆਂ ਨੇ ਬਹੁਤ ਸੋਹਣਾ ਸੂਫੀ ਭਾਅ ਜੀ ਨੇ ਤਾਂ ਬਹੁਤ ਧੁੰਨ ਕੇ ਗਾਤਾ। ਮੇਰਾ ਹੁਣੇ ਜੇ ਇੱਕ ਗਾਣਾ ਆਇਆ ਸੀਗਾ ਮੇਰਾ ਰਸਗੁੱਲਾ, ਹੰਬਲ ਰੈਕਟਸ, ਗਿੱਪੀ ਭਾਅ ਜੀ ਉਹਨਾਂ ਦੀ, ਭਾਨਾ ਜੀ ਇਹਨਾਂ ਦੀ ਕੰਪਨੀ ਉਹਨਾਂ ਵੱਲੋਂ, ਅਤੇ ਬਾਬਾ ਜੀ ਮੈਂ ਉਹੀ ਸੁਣਾਊਂਗਾ, ਠੀਕ ਹੈ ਜੀ, ਉਹਨੂੰ ਤੁਸੀਂ, ਕਿਉਂਕਿ ਇੱਧਰ ਨਵੇਂ ਸ਼ਹਿਰ ਤੋਂ ਸਾਡੇ ਬਾਬਾ ਜੀ ਬੈਠੇ ਨੇ, ਬੀਬੀ ਤਾਰੋ ਜੀ, ਉਹ ਵੀ ਤਸ਼ਰੀਫ ਰੱਖਦੇ ਨੇ। ਮੈਨੂੰ ਇੱਕ ਚੀਜ਼ ਦੱਸਿਓ ਬਸ, ਜ਼ਿਆਦਾ ਨਹੀਂ, ਮੈਂ ਡੇਢ ਕੀ ਗਾਣਾ ਗਾਉਣਾ। ਕਿਹੜੀ ਵਾਈਫ ਆਪਣੇ ਹਸਬੈਂਡ ਨੂੰ ਇਹ ਸਮਝਦੀ ਕਿ ਮੇਰਾ ਘਰ ਵਾਲਾ ਰਸਗੁੱਲੇ ਵਰਗਾ, ਤਾੜੀ ਵੀ ਲਾਓ, ਬਾਕੀ ਸਭ ਗੁਲਾਬ ਜਾਮਣਾ ਹੀ ਹੈ, ਵਿੱਚ ਵਿੱਚ ਹੈ ਕਹਿੰਦਾ, ਇਹ ਬਿਲ ਸੰਗਦੇ ਨਹੀਂ ਕਹਿੰਦੇ। ਲਓ ਤੁਹਾਡੀ ਨਜ਼ਰ ਪਹਿਲੇ ਤੋਂ ਦਰਬਾਰੀ, ਬੁੱਢਾ ਭਾਅ ਜੀ ਇਜਾਜ਼ਤ ਹੈ।
ਉਹ ਕੀ ਕਹਿੰਦੀ ਆਪਣੇ ਹਸਬੈਂਡ ਨੂੰ ਜਦੋਂ ਸਰਕਾਰਾਂ ਦੇ ਦਰਬਾਰ ਤੇ ਮੱਥਾ ਟੇਕ ਕੇ ਘਰ ਵਾਲਾ ਸੋਹਣਾ ਮਿਲ ਜਾਂਦਾ, ਰਸਗੁੱਲੇ ਵਰਗਾ ਮਿੱਠਾ ਮਿਲ ਜਾਂਦਾ, ਫਿਰ ਉਹ ਕੀ ਕਹਿੰਦੀ ਹੈ? ਹਾਂ ਅੰਦਰੋਂ ਚਲਾ ਕੇ ਸ਼ਕਲ ਦੇ ਭੋਲਿਆ, ਚਾਰ ਕੇ ਦਿਨਾਂ ਚ ਚੈਨ ਬੈਨ ਖੋਲਿਆ, ਹਰ ਵੇਲੇ ਕਾਤੋਂ ਵੇ ਤੂੰ ਰੱਖਦਾ, ਹਰ ਵੇਲੇ ਕਾਤੋਂ ਵੇ ਤੂੰ ਰੱਖਦਾ, ਮੂੰਹ ਫੁੱਲਿਆ ਜਿਹਾ ਕਾਤੋਂ ਨਾਰ ਨੂੰ ਰਵਾਉਂਦਾ ਰਹਿੰਦਾ ਏ, ਬੇਰਸ ਗੁੱਲੇ ਆ ਜਿਹਾ। ਆ ਜਾਓ ਮਿੱਠੀ ਮਿੱਠੀ ਤਾੜੀ ਨਾਲ। ਅੰਦਰੋਂ ਚਲਾ ਕੇ ਸ਼ਕਲ ਤੇ ਭੋਲਿਆ, ਵਿਚਾਰ ਕੇ ਤੇ ਨੱਚ ਚੈਨ ਬੈਨ ਖੋਲਿਆ, ਜਦੋਂ ਘਰ ਦੇ ਕੰਮ ਕਰਕੇ ਥੱਕਦੀ ਹੈ। ਸੁਣ ਕੇ ਹੋ ਮੇਰੀ ਚੁੱਲ੍ਹੇ ਮੂਹਰੇ ਨਿਕਲੀ ਦੀ ਜਾਨ ਵੇ, ਤੇਰੇ ਲਈ 3600 ਬਣਾਉਂਦੀ ਪਕਵਾਨ ਵੇ, ਮੇਰੀ ਚੁੱਲ੍ਹੇ ਮੂਹਰੇ ਨਿਕਲੀ ਦੀ ਜਾਨ ਵੇ, ਤੇਰੇ ਲਈ 3600 ਬਣਾਉਂਦੀ, ਤੇਰੇ ਲਈ 3600 ਬਣਾਉਂਦੀ ਪਕਵਾਨ ਵੇ, ਤੇਰਾ ਨਖਰਾ ਨੂੰ ਮਾਰ ਕਦੇ ਸੋਹਣਿਆ, ਹਮੇਸ਼ਾ ਨੱਕ ਮੁੱਲ ਰੱਖਦਾ ਏ ਝਾੜ ਵੇ। ਸੁਣ ਕੇ ਨਾਰ ਕੈਂਠੇ ਵਾਰ ਕੀ ਸੁਮਿਤ ਮਿਲ ਗਈ, ਕਹੋਰਾ ਉੱਤੇ ਡੁੱਲਿਆ ਪਿਆ, ਕੀ ਕਹਿੰਦੀ? ਇੱਕ ਗਰੁੱਪ ਲਈ ਤਾੜੀ ਵਜਾ ਦਿਓ, ਜਿੰਨੇ ਸੁਰੀਲੇ ਭਾਜੀ ਉਨੇ ਸੁਰੀਲਾ ਗਰੁੱਪ, ਗਰੁੱਪ ਲਈ ਜ਼ੋਰਦਾਰ ਤਾੜੀ ਵਜਾ ਦਿਓ ਜਿਹਨਾਂ ਦੇ ਹੱਥ ਵੇਲੇ ਹੈ। ਸ਼ਮੀ ਤੇਰਾ ਬੋਲਣ ਦਾ ਬਦਲਿਆ ਢੰਗ ਵੇ, ਉਹ ਮੇਰਾ ਫਿਕਰਾਂ 'ਚ ਉੱਡੀ ਜਾਂਦੇ ਰੰਗ ਵੇ, ਤੇਰੇ ਬੋਲਣ ਦਾ ਬਦਲਿਆ ਢੰਗ ਵੇ, ਮੇਰੇ ਫਿਕਰਾਂ 'ਚ ਉੱਡੀ ਜਾਂਦੇ ਰੰਗ ਵੇ, ਹਰ ਵੇਲੇ ਕਰਦਾ ਤੂੰ ਮੈਨੂੰ ਤੰਗ ਵੇ, ਚੇਤੇ ਚੁੱਤੇ ਕਰਦਾ ਨੀ ਸੋਹਣਿਆ ਤੂੰ ਰੱਖੇ ਮੈਨੂੰ ਭੁੱਲਿਆ ਜਿਹਾ, ਇੱਕ ਥੋੜ੍ਹੀ ਜਿਹੀ ਤਾੜੀ ਵਜਾ। ਮੈਂ ਤਾੜੀ ਨਾਲ ਲਾਈਨ ਕਹਿਣੀ ਹੈ ਜਿਹਨਾਂ ਦੇ ਹੱਥ ਵੇਲੇ ਹੈ, ਖੁੱਲ ਗਏ ਕਾਹਤੋਂ ਨਾਰ ਨੂੰ ਰਵਾਉਂਦਾ ਰਹਿੰਦਾ ਏ, ਮੇਰਾ ਰਸਗੁੱਲਿਆ ਜਿਹਾ, ਤੁਹਾਨੂੰ ਨਾ ਰੂਰ ਵਾਦਾ ਰਹਿਣਾ ਏ, ਮੇਰੇ ਸਕੂਲੇ ਅਜਿਹਾ, ਤੁਹਾਨੂੰ ਨਾ ਰੂਰ।
थैंक यू सो मच। इन्नी की हाजिरी मेरी कबूल करो क्योंकि इधर जस्ट भाजी ने बुला लिया क्योंकि हाले बहुत बहुत सोहना गाना होना बहुत क्योंकि अज थिंद साहब गाउन नहीं सी आए मैं नहीं गाना तो पैना भी हम जो दरबार में आ गए हैं तो बहुत मेहरबानी गगन जी और मैसेज तुम्हें मिल गया हूँ कोई रसायो ना रसगुल्ला तुम संभाल के रखे हाँ जी खुश करके लो जी मैं थिंद साहब का बड़ा शुक्रगुजार हाँ तो अगली आवाज मैं तुम्हें पेश करा लग्या फगवाड़े तो लैके सुनाम की धरती तो हने हने तशरीफ लैके आए नहीं नहीं काफ़ी देर दे आए सर सवेर दे आए एक बहुत ही सोहनी मुटियार सुनाम शहर की बसनीक साड़ी किरण शर्मा जी तशरीफ लैके आए हैं किरण शर्मा वास्ते भी तालियां बजा दिओ जोरदार तालियां तालियां बजा दिओ। मोदी साहब ने GST लाई है पर एको चीज़ बची तालियां जे तो GST नहीं लगी तालियां जरा रूह ना बजा दिओ जरा पहले तू ही गल आ जा किरण शर्मा मैं बेनती करना कि मैं वैसे रणवीर हुणां नूं पेश कराउण लग्गा